Hello everyone. In this video, we will start with a new chapter, chapter number 2 of class 8th Science Microorganisms Friend and Foe. ਇਹਦੇ ਵਿੱਚ ਆਪਾਂ ਬੇਸਿਕਲੀ ਗੱਲ ਕਰਾਂਗੇ what are the different types of microorganisms and in detail ਪੜਾਂਗੇ ਕਿ ਉਹਨਾਂ ਦੇ ਫੰਕਸ਼ਨਸ ਕੀ ਹੁੰਦੇ ਆ ਆਪਣੀ ਲਾਈਫ ਦੇ ਵਿੱਚ ਕਿੱਦਾਂ ਕਿੱਦਾਂ ਆਪਣੀ ਲਿਵਿੰਗਹੁੱਡ ਮੇਨਟੇਨ ਕਰਦੇ ਆ what are their modes of nutrition and ਆਪਾਂ ਨੂੰ ਵੀ ਕਿੱਦਾਂ ਹੈਲਪ ਕਰਦੇ ਪਏ ਆ ਠੀਕ ਹੈ You have seen several kinds of plants and animals. However, there are other living organisms around us which we normally cannot see. ठीक है ਆਪਾਂ ਬਹੁਤ ਸਾਰੇ plants and animals ਬਾਰੇ ਦੇਖਿਆ ਵੀ ਹੈ ਤੇ ਮਤਲਬ ਪੜ੍ਹਿਆ ਵੀ ਆਪਾਂ ਬਾਰੇ ਠੀਕ ਹੈ ਬਹੁਤ ਪਰ ਇਦਾਂ ਦੀ ਵੀ ਬਹੁਤ ਸਾਰੇ living organisms ਹੈ ਜਿਹੜੇ ਆਪਾਂ ਮੋਸਟਲੀ ਆਪਣੇ ਆਲੇ ਦੁਆਲੇ ਤੇ ਹੁੰਦੇ ਆ ਬਟ ਉਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ these are called the microorganisms ਠੀਕ ਹੈ ਇਹਨਾਂ ਨੂੰ ਆਪਾਂ microorganisms ਕਹਿੰਦੇ ਆ for example you might have observed that during the rainy day season moist bed gets spoiled its surface get covered with the greenish white patches ਠੀਕ ਹੈ ਆਪਾਂ ਮੋਸਟਲੀ ਦੇਖਿਆ ਕਿ ਜਦੋਂ ਆਪਣੇ ਰੇਨੀ ਸੀਜ਼ਨ ਚੱਲਦਾ ਹੁੰਦਾ ਤੇ ਆਪਣੇ ਜਦੋਂ ਘਰੇ ਬ੍ਰੈਡ ਪਈ ਹੋਵੇ ਨਾਰਮਲੀ ਵੀ ਬ੍ਰੈਡ ਆਪਣੇ ਘਰੇ ਪਈ ਹੋਵੇ ਤੇ ਆਪਾਂ ਥੋੜੇ ਦਿਨਾਂ ਬਾਅਦ ਦੇਖਾਂਗੇ ਉਹਦੇ ਉੱਪਰ ਉਰਲੀ ਲੱਗ ਜਾਂਦੀ ਦੈਟ ਇਜ਼ ਦੀ ਫੰਗਸ ਨੂੰ ਇਨਫੈਕਟ ਕਰ ਲੈਂਦੀ ਹੈ ਠੀਕ ਹੈ Observe these species through the magnifying glass. You will see tiny black rounded structures. Do you know what are these structures and where do they come from? ਠੀਕ ਹੈ ਹੁਣ ਆਪਾਂ ਇਹਨਾਂ ਬਾਰੇ ਥੋੜਾ ਡਿਟੇਲਸ ਪੜਾਂਗੇ ਕਿ ਇਹ ਸਟਰਕਚਰ ਹੁੰਦੇ ਕਿੱਦਾਂ ਆ ਤੇ ਇਹ ਕਿੱਦਾਂ ਪ੍ਰੋਡਿਊਸ ਹੋ ਜਾਂਦੇ ਆ ਮਾਈਕਰੋ ਆਰਗੈਨਿਜ਼ਮਸ ਠੀਕ ਹੈ Do you find any tiny organism moving around? Okay. These observations show that the water and soil are full of the tiny organisms ਠੀਕ ਹੈ ਮੋਸਟਲੀ ਹੁੰਦੇ ਜਿਹੜੇ ਆਪਣੇ ਪਾਣੀ ਤੇ ਜਿਹੜਾ ਆਪਣੀ ਮਿੱਟੀ ਹੁੰਦੀ ਬਹੁਤ ਸਾਰੇ ਉਹਦੇ ਵਿੱਚ ਮਾਈਕਰੋ ਆਰਗੈਨਿਜ਼ਮਸ ਕੰਸਿਸਟ ਕਰ ਦਿੰਦੇ ਆ ਦੋ not all of them fall into the category of the microbes ਠੀਕ ਹੈ ਜ਼ਿਆਦਾਤਰ ਇਹ ਜਿਹੜੇ ਹੈ ਮਾਈਕਰੋਬਸ ਦੀ ਕੈਟਾਗਰੀ ਦੇ ਵਿੱਚ ਨਹੀਂ ਵੀ ਹੁੰਦੇ ਆ ਜ਼ਿਆਦਾਤਰ ਹੁੰਦੇ ਵੀ ਆ ਠੀਕ ਹੈ these microorganisms or microbes are so small in size that they cannot be seen with the unaided eye ਠੀਕ ਹੈ ਮੋਸਟਲੀ ਜਿਹੜੇ ਮਾਈਕਰੋ ਆਰਗੈਨਿਜ਼ਮ ਹੁੰਦੇ ਉਹਨਾਂ ਨੂੰ ਆਪਾਂ ਨੇਕਡ ਆਈਜ਼ ਨਾਲ ਨਾਰਮਲੀ ਅੱਖਾਂ ਨਾਲ ਆਪਾਂ ਦੇਖ ਨਹੀਂ ਸਕਦੇ ਇੱਕ ਐਗਜ਼ਾਮਪਲ ਹੈ ਜਿਹੜੀ ਮੈਂ ਹੁਣੇ ਦਿੱਤੀ ਸੀ ਦੈਟ ਵਾਸ ਦੀ ਬ੍ਰੈਡ ਵਾਲੀ ਨੂੰ ਆਪਾਂ ਮੈਗਨੀਫਾਈਂਗ ਗਲਾਸ ਨਾਲ ਦੇਖ ਸਕਦੇ ਹਾਂ ਠੀਕ ਹੈ ਬਟ ਉਹਨੂੰ ਮਾਈਕਰੋਸਕੋਪ ਦੇ ਅੰਦਰ ਦੇਖ ਸਕਦੇ ਨੋ ਪ੍ਰੋਬਲਮ ਬਟ ਮੋਸਟ ਆਫ them ਆਰ ਸੀਨ ਇਨ ਦੀ ਮਾਈਕਰੋਸਕੋਪ ਬਟ ਇੱਕ ਹੀ ਹੈ ਆਪਣੇ ਕੋਲ ਮੈਗਨੀਫਾਈਂਗ ਦੈਟ ਇਜ਼ ਯੋਰ ਬ੍ਰੈਡ ਵਾਲੀ ਸਮ ਆਫ these such as the fungus that grow on the bread can be seen with the magnifying glass other cannot be seen without the help of a microscope ਉਹੀ ਗੱਲ ਕਹਿਤੀ ਉਹਨਾਂ ਨੇ ਕਿ ਜਿਹੜੇ ਆਪਾਂ ਮੋਸਟਲੀ ਆਪਾਂ ਜਿਹੜੇ ਮਾਈਕਰੋਸਕੋਪ ਦੇ ਅੰਡਰ ਹੀ ਦੇਖ ਸਕਦੇ ਬਟ ਕੁਛ ਇੱਕ ਐਗਜ਼ਾਮਪਲ ਇਦਾਂ ਦੀ ਹੈ ਜਿਹੜੀ ਆਪਾਂ ਮੈਗਨੀਫਾਈਂਗ ਗਲਾਸ ਨਾਲ ਵੀ ਦੇਖ ਸਕਦੇ ਹਾਂ ਦੈਟ ਇਜ਼ ਵਾਈ ਦੇ ਆਰ ਕਾਲ ਦੀ ਮਾਈਕਰੋ ਆਰਗੈਨਿਜ਼ਮਸ ਔਰ ਮਾਈਕਰੋਬਸ ਠੀਕ ਹੈ ਇਸੇ ਕਰਕੇ ਆਪਾਂ ਇਹਨਾਂ ਨੂੰ ਮਾਈਕਰੋ ਆਰਗੈਨਿਜ਼ਮ ਵੀ ਕਿਹਾ ਜਾਂਦਾ ਕਿਉਂਕਿ ਬਹੁਤ ਛੋਟੇ ਹੁੰਦੇ ਆ ਠੀਕ ਹੈ Microorganisms are classified into four major groups. These groups are bacteria, fungi, protozoa and algae. ठीक है ਇਹਦੇ ਵਿੱਚ ਚਾਰ different microorganisms ਨੂੰ divide ਕੀਤਾ that is bacteria, fungi, protozoa and algae. Some of these common microorganisms are shown in the figure 2.1 and 2.4 ਅੱਗੇ next page ਦੇ ਉੱਪਰ ਆਪਾਂ ਨੂੰ ਇਹਦੇ ਬਾਰੇ ਦੱਸਿਆ ਵੀ 2.4 ਆ ਦੇਖੋ ਬੈਕਟੀਰੀਆ ਦੱਸੇ ਹੋਏ ਆ ਐਲਜੀ ਦੱਸੀ ਪ੍ਰੋਟੋਜ਼ੋਆ ਤੇ ਫੰਜਾਈ ਦੱਸੀ ਹੋਈਆਂ ਠੀਕ ਹੈ Viruses are also microscopic but are different from the other microorganisms. They, however, reproduce only inside the cells of the host organism. ਜਿਹੜੇ viruses ਹੁੰਦੇ ਆ ਇਹ mostly microscopic ਤੋਂ different ਹੁੰਦੇ ਆ ਇਹ ਆਪਣਾ ਹਮੇਸ਼ਾ reproduction cell ਦੇ ਅੰਦਰ ਕਰਦੇ ਆ ਠੀਕ ਹੈ of the host organism which may be bacterium, plant or animal ਠੀਕ ਹੈ bacterium ਵੀ ਹੋ ਸਕਦਾ plant ਵੀ ਹੋ ਸਕਦਾ ਤੇ animal ਵੀ ਹੋ ਸਕਦਾ some of the viruses are shown in the figure 2.5 common elements like cold, influenza Most coughs are caused by the viruses. Serious diseases like polio, chicken pox are caused by the viruses. ਅੱਜ ਕੱਲ ਜਿਹੜੀ ਆਪਣੇ ਕੋਲ ਵਾਇਰਸ ਬਿਮਾਰੀ ਚੱਲਦੀ ਪਈ ਦੈਟ ਇਜ਼ ਕਰੋਨਾ ਵਾਇਰਸ ਨਾਲ ਹੀ ਹੈ ਕਰੋਨਾ ਇੱਕ ਵਾਇਰਸ ਹੀ ਹੈ ਤੁਹਾਡੇ ਕੋਲ ਠੀਕ ਹੈ ਡਿਜ਼ੀਜ਼ਸ ਲਾਈਕ ਡਾਈਸੈਂਟਰੀ ਐਂਡ ਮਲੇਰੀਆ ਕਾਜ਼ਡ ਬਾਈ ਦੀ ਪ੍ਰੋਟੋਜ਼ੋਆ ਠੀਕ ਹੈ ਡਿਜ਼ੀਜ਼ ਕਿਹੜੇ ਡਾਈਸੈਂਟਰੀ ਤੇ ਮਲੇਰੀਆ ਹੁੰਦੀ ਜਿਹੜੀ ਪ੍ਰੋਟੋਜ਼ੋਆ ਤੋਂ ਹੁੰਦੀ ਹੈ ਵੇਅਰ ਬਾਈ ਦੀ ਟਾਈਫਾਇਡ and tuberculosis are bacterial diseases ਠੀਕ ਹੈ ਜਿਹੜੇ ਟਾਈਫਾਇਡ ਤੇ TB ਹੁੰਦੀ ਹੈ ਆਪਣੇ ਕੋਲ ਬੈਕਟੀਰੀਆ ਡਿਜ਼ੀਜ਼ਸ ਹੁੰਦੀਆਂ ਠੀਕ ਹੈ you have learnt about some of the microorganisms in class 6th and class 7 ਠੀਕ ਹੈ 6th and 7th ਦੇ ਵਿੱਚ ਵੀ ਕਹਿੰਦੇ ਤੁਸੀਂ ਆਲਰੇਡੀ ਪੜ੍ਹ ਕੇ ਆਏ ਹੋ ਇਹਨਾਂ ਬਾਰੇ next is your where do microorganisms live microorganisms may be a single cell like bacteria some algae and protozoa or multicellular such as the algae and ਫੰਜਾਈ ਠੀਕ ਹੈ ਮਾਈਕਰੋਆਰਗੈਨਿਜ਼ਮ ਸਿੰਗਲ ਸੈੱਲ ਵੀ ਹੁੰਦੀ ਹੈ ਕੁਛ ਜਿੱਦਾਂ ਬੈਕਟੀਰੀਆ ਜਿਹੜੇ ਆਪਣੇ ਕੋਲ ਸਿੰਗਲ ਸੈੱਲ ਹੈ ਬਟ ਕੁਛ ਜਿਹੜੇ ਆਪਣੇ ਕੋਲ ਮਲਟੀ ਸੈਲੂਲਰ ਵੀ ਹੈ ਠੀਕ ਹੈ ਦੇ ਲਿਵ ਇਨ ਆਲ ਟਾਈਪਸ ਆਫ ਇਨਵਾਇਰਮੈਂਟ ਇਹ ਜ਼ਿਆਦਾਤਰ ਹਰੇਕ ਟਾਈਪ ਦੇ ਇਨਵਾਇਰਮੈਂਟ ਦੇ ਵਿੱਚ ਵੇਰੀਏਸ਼ਨ ਲੈ ਕੇ ਹੁੰਦੇ ਆ ਰੇਂਜਿੰਗ ਫਰੋਮ ਆਈਸ ਕੋਲਡ ਕਲਾਈਮੇਟ ਟੂ ਹੌਟ ਸਪ੍ਰਿੰਗਸ ਠੀਕ ਹੈ ਬਰਫ਼ ਦੇ ਵਿੱਚ ਵੀ ਰਹਿ ਸਕਦੇ ਗਰਮੀ ਦੇ ਵਿੱਚ ਵੀ ਬਹੁਤ ਜ਼ਿਆਦਾ ਰਹਿ ਸਕਦੇ ਐਂਡ ਡੈਜ਼ਰਟਸ ਟੂ ਮਾਰਸ਼ਲੀ ਲੈਂਡਸ ਠੀਕ ਹੈ ਮਾਰਸ਼ਲੀ ਲੈਂਡਸ ਦੇ ਵਿੱਚ ਵੀ ਰਹਿ ਸਕਦੇ ਆ ਠੀਕ ਹੈ they are also found inside the bodies of animals including humans ਠੀਕ ਹੈ ਇਹ ਐਨੀਮਲਸ ਦੇ ਅੰਦਰ ਵੀ ਪਾਏ ਜਾਂਦੇ ਆ
ਇਨਕਲੂਡਿੰਗ ਹਿਊਮਨਸ ਦੇ ਅੰਦਰ ਵੀ ਪਾਏ ਜਾਂਦੇ ਆ। ਸਮ ਮਾਈਕਰੋ ਆਰਗੈਨਿਜ਼ਮਸ ਗਰੋ ਔਨ ਅਦਰ ਆਰਗੈਨਿਜ਼ਮ ਵਾਈਲ ਅਦਰ ਐਗਜ਼ਿਸਟ ਫ੍ਰੀਲੀ, ਠੀਕ ਹੈ। ਕੁਛ ਮਾਈਕਰੋ ਆਰਗੈਨਿਜ਼ਮ ਕਿਸੇ ਹੋਰ ਬੋਡੀ ਦੇ ਉੱਪਰ ਗਰੋਥ ਕਰਦੇ ਬਟ ਕੁਛ ਜਿਹੜੇ ਆ ਫ੍ਰੀਲੀ ਹੀ ਐਗਜ਼ਿਸਟ ਕਰਕੇ ਆਪਣੀ ਲਿਵਿੰਗਹੁੱਡ ਮੇਨਟੇਨ ਕਰਦੇ ਆ। ਮਾਈਕਰੋ ਆਰਗੈਨਿਜ਼ਮ ਐਂਡ ਅਸ, ਮਾਈਕਰੋ ਆਰਗੈਨਿਜ਼ਮਸ ਪਲੇ ਐਨ ਇੰਪੋਰਟੈਂਟ ਰੋਲ ਇਨ ਆਵਰ ਲਾਈਫ, ਸਮ ਆਫ them are beneficial in many ways whereas some others are harmful, cause diseases, ठीक है। कुछ ਮਾਈਕਰੋ ਆਰਗੈਨਿਜ਼ਮ ਆਪਣੇ ਲਈ ਵਧੀਆ ਵੀ ਹੈ, ਕੁਛ ਆਪਣੇ ਲਈ ਬੁਰੇ ਵੀ ਹੈ, ਠੀਕ ਹੈ। ਲੈਟ ਅਸ ਸਟੱਡੀ ਅਬਾਊਟ them ਇਨ ਡਿਟੇਲ, ਇਹਨਾਂ ਬਾਰੇ ਆਪਾਂ ਥੋੜਾ ਡਿਟੇਲ ਦੇ ਵਿੱਚ ਦੇਖਦੇ ਹਾਂ। ਫਰੈਂਡਲੀ ਮਾਈਕਰੋ ਆਰਗੈਨਿਜ਼ਮ, ਪਹਿਲਾਂ ਆਪਾਂ ਫਰੈਂਡਲੀ ਮਾਈਕਰੋ ਆਰਗੈਨਿਜ਼ਮ ਬਾਰੇ ਗੱਲ ਕਰਾਂਗੇ। ਮਾਈਕਰੋ ਆਰਗੈਨਿਜ਼ਮਸ ਆਰ ਯੂਜ਼ਡ ਫॉर ਵੇਰੀਅਸ ਪਰਪਸਿਸ, ਥੀਸ ਦੇ ਆਰ ਯੂਜ਼ਡ ਇਨ ਪ੍ਰੈਪਰੇਸ਼ਨ ਆਫ ਅ ਕਰਡ, ਬ੍ਰੈਡ ਐਂਡ ਕੇਕ, ਠੀਕ ਹੈ। ਮਾਈਕਰੋ ਆਰਗੈਨਿਜ਼ਮ ਨੂੰ ਆਪਾਂ ਬਹੁਤ ਤਰ੍ਹਾਂ ਨਾਲ ਯੂਜ਼ ਕਰਦੇ ਹਾਂ, ਠੀਕ ਹੈ। ਪਹਿਲੀ ਥਿੰਗ ਹੈ ਆਪਣੇ ਕਰਡ, ਜਿਹੜਾ ਆਪਾਂ ਘਰਾਂ ਦਹੀਂ ਬਣਾਈਦਾ ਉਹ ਵੀ ਮਾਈਕਰੋ ਆਰਗੈਨਿਜ਼ਮ ਤੋਂ ਹੀ ਬਣਦਾ ਆ। ਬ੍ਰੈਡ ਬਣਾਈ ਦੀ, ਕੇਕ ਬਣਾਈ ਦੇ, ਸਾਰੇ ਮਾਈਕਰੋ ਆਰਗੈਨਿਜ਼ਮ ਦੇ ਨਾਲ ਹੀ ਬਣਦੇ ਆ। ਦੇ ਆਰ ਯੂਜ਼ਡ ਇਨ ਕਲੀਨਿੰਗ ਅਪ ਆਫ ਦੀ ਇਨਵਾਇਰਮੈਂਟ, ਠੀਕ ਹੈ। ਬਹੁਤ ਸਾਰੇ ਇੱਦਾਂ ਦੇ ਵੀ ਹੈ ਕਿ ਜਿਹੜੇ ਹੈਲਪ ਕਰਦੇ ਆ ਇਨਵਾਇਰਮੈਂਟ ਨੂੰ ਕਲੀਨ ਕਰਨ ਦੇ ਵਿੱਚ। ਫੋਰ ਐਗਜ਼ਾਮਪਲ ਦਾ ਆਰਗੈਨਿਕ ਵੇਸਟ, vegetable peels, remain of animal feces etc are broken down into harmless and usable substances by the bacteria, ਇਹ ਸਾਰੇ ਬੈਕਟੀਰੀਆ ਦੇ ਰਾਹੀਂ ਹੀ ਡੀਕੰਪੋਜ਼ਰਸ ਦਾ ਕੰਮ ਕਰਦੇ ਆ, ਠੀਕ ਹੈ। ਰੀਕੋਲ ਦੈਟ the bacteria are also used in the preparation of the medicines, ਠੀਕ ਹੈ। ਜਿਹੜੇ ਬੈਕਟੀਰੀਆ ਹੁੰਦੇ ਉਹ ਮੈਡੀਸਿਨ ਦੀ ਪ੍ਰੀਪਰੇਸ਼ਨ ਦੇ ਵਿੱਚ ਵੀ ਕੰਮ ਹੁੰਦੀ ਹੈ। ਇਨ ਐਗਰੀਕਲਚਰ ਦੇ ਯੂਜ਼ ਟੂ ਇਨਕਰੀਜ਼ ਦੀ ਫਰਟੀਲਿਟੀ, ਸੋਇਲ ਫਰਟੀਲਿਟੀ ਬਾਈ ਫਿਕਸਿੰਗ ਨਾਈਟ੍ਰੋਜਨ, ਆਪਾਂ ਪਿੱਛੇ ਪੜ੍ਹ ਕੇ ਵੀ ਆਏ ਸੀ। ਰਾਈਜ਼ੋਬੀਅਮ ਇੱਕ ਆਪਣੇ ਤੋਂ ਬੈਕਟੀਰੀਆ ਹੁੰਦਾ ਜਿਹੜਾ ਹੈਲਪ ਕਰਦਾ ਆ ਨਾਈਟ੍ਰੋਜਨ ਫਿਕਸੇਸ਼ਨ ਦੇ ਵਿੱਚ। ਮੇਕਿੰਗ ਆਫ ਕਰਡ ਐਂਡ ਬ੍ਰੈਡ, ਯੂ ਹੈਵ ਲਰਨਡ ਇਨ ਦੀ ਕਲਾਸ 7 ਦੈਟ ਮਿਲਕ ਇਜ਼ ਟਰਨਡ ਇਨਟੂ ਕਰਡ ਬਾਈ ਬੈਕਟੀਰੀਆ, ਠੀਕ ਹੈ। ਜਿਹੜਾ ਮਿਲਕ ਹੁੰਦਾ ਉਹ ਦਹੀਂ ਦੇ ਵਿੱਚ ਕਿੱਦਾਂ ਬਦਲਦਾ, ਬੈਕਟੀਰੀਆ ਦੇ ਰਾਹੀਂ, ਠੀਕ ਹੈ। Curd contains several microorganisms of these bacterium lactobacillus promotes the formation of the curd, lactobacillus ਆਪਣੇ ਕੋਲ ਇੱਕ ਬੈਕਟੀਰੀਆ ਹੁੰਦਾ ਜਿਹੜਾ ਹੈਲਪ ਕਰਦਾ ਹੈ ਕਰਡ ਦੀ ਫਾਰਮੇਸ਼ਨ ਦੇ ਵਿੱਚ। ਇਟ ਮਲਟੀਪਲਾਈਜ਼ ਇਨ ਮਿਲਕ ਐਂਡ ਕਨਵਰਟਸ ਇਨਟੂ ਕਰਡ, ਠੀਕ ਹੈ। ਮਿਲਕ ਦੇ ਅੰਦਰ ਆਪਣੀ ਪ੍ਰੋਡਕਸ਼ਨ ਨੂੰ ਆਪਣੇ ਆਪ ਨੂੰ ਮਲਟੀਪਲ ਕਰ ਲੈਂਦਾ, ਬਹੁਤ ਸਾਰਾ ਆਪਣੀ ਕੀ ਕਹਿ ਸਕਦੇ ਰੀਪਰੋਡਕਸ਼ਨ ਕਰ ਲੈਂਦਾ, ਇਸ ਕਰਕੇ ਉਹ ਕਰਡ ਦੇ ਵਿੱਚ ਕਨਵਰਟ ਹੋ ਜਾਂਦਾ। ਬੈਕਟੀਰੀਆ ਆਰ ਆਲਸੋ ਇਨਵੋਲਵ ਇਨ ਦੀ ਮੇਕਿੰਗ ਆਫ ਦੀ ਚੀਜ਼, ਠੀਕ ਹੈ। ਹੈਲਪ ਕਰਦੇ ਚੀਜ਼ ਦੀ ਫਾਰਮੇਸ਼ਨ ਦੇ ਵਿੱਚ, ਪਿਕਲਸ ਅਚਾਰ ਦੇ ਵਿੱਚ, ਐਂਡ ਮੈਨੀ ਅਦਰ ਫੂਡ ਆਈਟਮਸ, ਹੋਰ ਵੀ ਬਹੁਤ ਸਾਰੇ ਫੂਡ ਆਈਟਮਸ ਹੈ ਉਹਨਾਂ ਦੇ ਵਿੱਚ ਵੀ ਇਹ ਹੈਲਪ ਕਰਦੇ ਹਨ। ਇੰਪੋਰਟੈਂਟ ਇਨਗਰੀਡੀਐਂਟ ਫॉर ਰਵਾ, ਸੂਜੀ, ਆਈਡੀਅਲਸ, ਬਟੂਰਾਸ ਇਜ਼ ਕਰਡ, ਠੀਕ ਹੈ। ਬਹੁਤ ਜਗ੍ਹਾ ਆਪਣੇ ਤੋਂ ਕਰਡ ਯੂਜ਼ ਹੁੰਦਾ ਆ, ਉਹਦੇ ਬਾਰੇ ਗੱਲ ਕਰਦੇ ਪਏ। ਬੈਕਟੀਰੀਆ ਐਂਡ ਯੀਸਟ ਆਰ ਆਲਸੋ ਹੈਲਪਫੁਲ ਇਨ ਦੀ ਫਰਮੈਂਟੇਸ਼ਨ ਆਫ ਰਾਈਸ, ਇਡਲੀਜ਼ ਐਂਡ ਡੋਸਾ ਬੈਟਰ, ਠੀਕ ਹੈ। ਕੁਛ ਸਾਊਥ ਇੰਡੀਅਨ ਇਹਨਾਂ ਨੇ ਡਿਸ਼ਿਜ਼ ਦੱਸੀਆਂ ਉਹਦੇ ਵਿੱਚ ਵੀ ਇਹ ਬੈਕਟੀਰੀਆ ਤੇ ਯੀਸਟ ਆਪਣੇ ਯੂਜ਼ ਹੁੰਦੇ ਪਏ ਆ, ਠੀਕ ਹੈ। ਐਂਡ ਦੈਟਸ ਇਨਫ ਫॉर ਟੂਡੇ, ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਕੰਟੀਨਿਊ ਕਰਾਂਗੇ।